मियाँ जी होटल सारा दोबारा से रिकंस्ट्रक्ट हो रहा है। इधर इन्होंने नक्शा चेंज किया हुआ है। हाँ जी अपने ब्याह दे ना ਆਪਾਂ ਇਹੀ ਬੁੱਕ ਕਰਾਵਾਂਗੇ ਹੋਟਲ ओए आहो ठीक है। नमाज है ना दूसरे ब्याह दे ਆਹੋ ਨਹੀਂ ਮੇਰਾ ਤਾਂ ਹੈ ਪਹਿਲਾਂ ਹੁਣ ते इधर ए बेटा मैं वीलॉग चढ़ाना ही होता यूट्यूब पे। ਗੱਲਬਾਤ ਕਰਕੇ ਨਾ ਸੈਂਡ ਕਰ ਥੋੜਾ ਤੋਂ ਸਾਡੀ ਧੀ ਭੈਣ ਨੂੰ ਸ਼ਾਮੀ ਆਪੇ ਮੋਕਲਿਆ ओही ना ਸਾਥੀਓ ਟੂਰ ਦੀ ਪਲੈਨਿੰਗ ਕਿਹਨੂੰ ਕਹਿੰਦਾ ਹੈ ਅੱਜ ਤੁਹਾਨੂੰ ਮੈਂ ਦੱਸਣਾ ਵਾ। ਆਪਸ 'ਚ ਅਸੀਂ ਦੋਨੇ ਯਾਰ ਦੋਸਤ ਬੈਠੇ ਸਾਂ ਤੇ ਸਾਡਾ ਪਲਾਨ ਬਣਿਆ ਮੁਰੀਦ ਕੇ ਜਾ ਕੇ ਨਹਿਰ ਦਾ ਹਿਸਾਬ ਕਿਤਾਬ ਲਾਣਾ, ਦੇਖੀਏ ਵੀ ਨਹਾਉਣ ਵਾਸਤੇ ਮੌਜੂ ਹੈ ਕਿ ਨਹੀਂ। ਮੌਸਮ ਐਡਾ ਬਿਹਤਰੀਨ ਸੀ, ਅਸੀਂ ਕਿਹਾ ਨਹਿਰ ਨੂੰ ਦਫਾ ਮਾਰੋ, ਅਸੀਂ ਅੱਗੇ ਦਾ ਟੂਰ ਬਣਾਉਂਦੇ ਹਾਂ। ਨਹੀਂ ਨਹੀਂ ਨਹਿਰ ਨੂੰ ਦਫਾ ਕੋ ਮਾਰੋ, ਨਹਿਰ ਤੋਂ ਅੱਗੇ ਲੰਘ ਗਏ ਸੀ, ਲੰਘੇ ਫੇਰ ਪਤਾ ਲੱਗਿਆ ਭਾਈ ਨਹਿਰ ਤੋਂ ਅੱਗੇ ਲੰਘ ਗਏ। ਨਹਿਰ ਅਸੀਂ ਕ੍ਰਾਸ ਕਰ ਲਈਏ, ਅਸੀਂ ਕਿਹਾ ਕਿ ਹੁਣ ਵਾਪਸ ਨਹੀਂ ਜਾਣਾ, ਸਾਡੀ ਤੋਹੀਨ ਹੈ। ਹੁਣ ਅਸੀਂ ਅੱਗੇ ਜਾਂਦੇ ਹਾਂ। ਅਗਲੀ ਬ੍ਰੇਕ ਅਸੀਂ ਲਾਲਾ ਮੂਸਾ ਖਾਰੀਆਂ ਦੇ ਕੋਲ ਮੀਆਂ ਜੀ ਹੋਟਲ ਦੇ ਕੋਲ ਲਾਈਏ। ਤੇ ਇਹ ਦੇਖ ਲਓ, ਇਹ ਜੇ ਸਾਡੀ ਪਲੈਨਿੰਗ। ਤੇ ਐਸੇ तमाम ਸਾਡੇ ਯਾਰ ਦੋਸਤ ਜਿਹੜੇ ਸੋਚਦੇ ਰਹਿੰਦੇ ਨੇ ਕਿ ਹਫ਼ਤੇ ਬਾਅਦ ਜਾਵਾਂਗੇ, ਅਗਲੇ ਮਹੀਨੇ ਜਾਵਾਂਗੇ, ਉਹ ਸਾਰਿਆਂ ਨੂੰ ਇਹ ਚਾਹੀਦਾ ਕਿ ਖੁਦਕੁਸ਼ੀ ਕਰ ਲੈਣ। ਖੁਦਕੁਸ਼ੀ ਨਾ ਕਰਨ, ਗੁਨਾਹ ਜੇ, ਉਹਨਾਂ ਨੂੰ ਚਾਹੀਦਾ ਉਂਝ ਡੁੱਬ ਕੇ ਮਰ ਜਾ। ਯਕਦਮ ਜਿਹੜੀ ਪਲੈਨਿੰਗ ਹੋ ਜੇ ਨਾ, ਉਹ ਵਧੀਆ ਸਭ ਤੋਂ। ਤੇ ਜਿਹੜੇ ਇੰਡੀਆ ਵਾਲੇ ਕਹਿੰਦੇ ਨੇ ਨਾ ਕਿ ਪਾਕਿਸਤਾਨੀ ਬੜੀ ਟੈਨਸ਼ਨ ਜੇ, ਤੇ ਇਹ ਪਏ ਆ ਟੈਨਸ਼ਨ ਜੇ। ਚੈੱਕ ਕਰੋ ਖਾਣੇ ਪੀਣੇ ਮੌਜ ਮਾਰਦੇ ਪਏ, ਰਿਲੈਕਸ ਮਾਰ ਪਰਾਠੇ ਰਹੇ ਆ ਰਹੇ ਨੇ, ਦਾਲ ਆ ਰਹੀ ਹੈ ਘਿਓ ਵਾਲੀ, ਦੇਸੀ ਘਿਓ ਵਾਲੀ, ਤੇ ਪਰਾਠਾ ਤੰਦੂਰੀ ਪਰਾਠਾ ਆ ਰਿਹਾ ਜੀ। ਫੱਟਿਆਂ ਦੇ ਲੰਮੇ ਪਏ ਸਾਂ ਜੇ, ਅਸੀਂ ਕਿਹਾ ਫੁੱਲ ਚਿਲ ਮਾਹੌਲ ਹੈ। ਇੰਡੀਆ ਵਾਲਿਆਂ ਨੂੰ ਮੈਸੇਜ ਹੈਗਾ ਜੇ ਭਾਜੀ, ਫੌਜੀ ਸਾਡੇ ਬਾਰਡਰ ਤੇ ਖਲੋਤੇ ਨੇ, ਪੂਰੇ ਚੌਕਸ ਤਮਾਨਾ ਮਜ਼ਾਇਲ ਨੂੰ ਅਸੀਂ ਟਾਕੀ ਸ਼ਾਕੀ ਮਾਰ ਕੇ ਤੇਲ ਛੇਲ ਲਾ ਕੇ ਚਮਕਾਇਆ ਫੜ ਕੇ। ਜਿਹੜੇ ਹਵਾਈ ਜਹਾਜ਼ ਨੇ ਉਹਨਾਂ ਦੀ ਅਸੀਂ ਸਸਪੈਂਸ਼ਨ ਵਗੈਰਾ ਦਾ ਕੰਮ ਗੋਡੇ ਗਿੱਟੇ ਨਾਲ ਸਾਰਾ ਕਰਾ ਲਿਆ। ਤੁਸੀਂ ਟੈਨਸ਼ਨ ਨਾ ਲਓ, ਸਾਨੂੰ ਕੋਈ ਟੈਨਸ਼ਨ ਨਹੀਂ ਹੈ। ਤੇ ਸਾਡੇ ਤੋਂ ਇਲਾਵਾ ਸਾਡੇ ਦਾ ਮਤਲਬ ਹੈ ਕਿ ਕਿਸੇ ਨੂੰ ਵੀ ਟੈਨਸ਼ਨ ਨਹੀਂ ਹੈ। ਇਹ ਦੇਖੋ, ਰਿਲੈਕਸ ਹੋ ਕੇ ਬੈਠੇ ਨੇ ਸਾਰੇ, ਟੈਨਸ਼ਨ ਫ੍ਰੀ। ਇੱਕ ਹੀ ਟੈਨਸ਼ਨ ਬਾਅਦ ਰੋਟੀ ਕਦੋਂ ਆਏਗੀ। ਰੋਟੀ ਕਦੋਂ ਆਏਗੀ। मियाँ जी का मशहूर मरूफ पराठा और दाल चना का कॉम्बिनेशन, ये हमारा फेवरेट कॉम्बिनेशन है जी।